अगर तुसी अपने घर चंगे हो, तुसी किसी चीज नूं सही तरीके समझदे हो, ते तुहानूं ब्लाइंडली फॉलो करन तों पहलां तर्क करनी चाहिए। मैं बिजनेसमैन हां, बेशक चाहे मैं बाबा हां, पर्सनल नीड तां हरेक दी है। मैनूं रोटी दी वी लोड़ है, मैनूं खाण पीण दी वी लोड़ है। फिर मैं किते अगर मेरा शौक है ते मैं बाहर भी जावांगा घूमण। असीं आम आदमी है नैचुरल वीरे, पता की है, जदों कोई चीज़ बंदा सताया हुंदा ना, ओह वीरे शिकायत करदा ही। आम तौर ते दो तरह दे पर्सन ही हुंदे वीरे, इक ते बंदा मार दे थल्ले रहिंदा, इक बंदा मार दे थल्ले लिआंदा है। हुण अपने वाले बंदे जिहड़े बाहर जांदे ने कनेडा अमरीका वाले, उहनां नूं इह गल जरूरी पता हैगी वी पॉपी फ्लावर मारे अपने आले भेजदे पे धक्के दे, ओदी मजबूरी बना, ओनू मजबूर करदे पे ने। मजबूरी आना अगे ते मजबूर होना बड़ा फर्क है वीर। अच्छा भाई, तुसी रब च करदे हो बिलीव? बिल्कुल करदे हो। हैं हांजी, केड़े रब च बिलीव करदे हो? तुहाडे अकॉर्डिंग तुसी दसो, जेड़ा सानू तुहानू मेनू हर एक चीज नू बणांदा है जां हर एक चीज दे अंदर है, रियल रब हैगे आ? हां रियल रब, रियल मैन मेड ते नहीं करदे? मैन मेड सर टॉपिक जानी है, गल तुहाडी काफी सही है। हां जी, इस टॉपिक दे उत्ते मेरा ख्याल है गल होनी चाहिए थी। होनी चाहिए, ताई मैं पूछया था। मैन मेड वीरे है ना, मैन मेड दे विच दो तरह दी कम्युनिटी आ सकदी। मेन एक कम्युनिटी होए जेड़ी दिलो चांदी है, नॉर्मली आपा गली मोहल्ले च रहने, आपा नूं पता है भी भाई आंड गुआंड अपने मंदिर ने, गुरुद्वारा साहिब ने, रिस्पेक्टिव पर्सन ने काफी जेड़े उठदे ने सवेरे अपना ते गुरुद्वारा साहिब जांदे ने, जिते भी अपना मंदिर मस्जिद जिन्नो भी मतलब जेड़ा जेड़ा भी रिलीजन है अकॉर्डिंग अपने दिलो अपने रब नूं ध्यानदा वा, जांदा अपना मत्था मुत्था टेकदा वा। इक ते मेन ओ होगी कम्युनिटी अपनी जेड़ी ब्लाइंडली फॉलो करदी अपने रब नूं, उहनूं जेड़ा मतलब उहनां दे अगों फैमिली मेंबर्स ने, उहनां दादियां ने, पड़दादियां ने, जां मतलब जो पिछू रीत चलदी आ रही है वी उहनां दे अकॉर्डिंग जेड़े मानदे। इक तां ओह कम्युनिटी है ऑफिशियल कम्युनिटी, ऑफिशियल मैं तां कहांगा ना वी इहदे च असल चीज उहनूं मैं मानदा ना। ते इक वीर उस तों बाद दूजी कम्युनिटी ओह है ना जिहदे विच रब दी जगह ते ना इक रिस्पेक्टिव पर्सन है खड़ा है, कोई भी रिस्पेक्टिव कोई हाई लेवल दा पर्सन है, बेशक कोई एक मार्केट दा प्रधान है, बेशक मेरे कोई प्रधानमंत्री काफी गुड पर्सन होगा, हां वेल एंड गुड पर्सन। उस च दो तरह दी मेन ऐसी चीजां हो गईयां, कोई भी बेशक अपने जगह ते है, बेशक भावे कोई मंदिर दे कोई वड्डे हैगे ने वड्डे पुजारी, हां जी वड्डे पुजारी ने, कोई गुरुद्वारा साहिब दे हैड ने, कोई भी है, उहनां नूं वीरे असल च रब दा दर्जा वा, रब दा तां नहीं मैं कहांगा, मतलब यानी एक रिस्पेक्टिव पर्सन दा अगर दर्जा देने ना, उस च कितना ना कितने ब्लाइंडली बंदा ਪਟਕ ਜਾਂਦਾ ਹੈ ਨਾ, ਹਾਂ ਪਟਕ ਜਾਂਦਾ ਜਾਂ ਕੁਛ ਨਾ ਮੰਨ ਲੈਂਦਾ ਵੀ ਭਾਈ ਵੀ ਇਹ ਸਾਡੇ ਵੱਡੇ ਨੇ, ਸਾਡੇ ਗੁਰੂ ਨੇ, ਉਹਨਾਂ ਤੋਂ ਸਿੱਖਿਆ ਲੈਣ ਦੀ ਜ਼ਰੂਰ ਗੱਲ ਹੈ ਵੀ ਭਾਈ ਵੱਡਾ ਬੰਦਾ ਸਿੱਖਿਆ ਚਾਹੀਦੀ ਹੈ, ਸਾਡੇ ਘਰ 'ਚ ਸਾਡੇ ਮਾਂ ਪਿਓ ਨੇ, ਦਾਦਾ ਦਾਦੀ ਨੇ, ਜੋ ਵੀ ਹੈ ਸਿੱਖਿਆ ਜ਼ਰੂਰੀ ਹੈ ਵੀਰੇ, ਸਿੱਖਿਆ ਤੋਂ ਬਿਨਾਂ ਕੁਛ ਨਹੀਂ ਗਾ। ਪਰ ਅਗਰ ਵੀਰੇ ਉਹਨਾਂ ਨੂੰ ਦਰਜਾ ਦੂਜੇ ਤਰੀਕੇ ਦਿੱਤਾ ਜਾਵੇ, ਰੱਬ ਵੀਰੇ ਹੋਰ ਤਰੀਕੇ ਦਾ ਐਸਪੈਕਟ ਹੈ ਤੇ ਰਿਸਪੈਕਟਿਵ ਪਰਸਨ ਹੋਰ ਤਰੀਕੇ ਦਾ ਹੈ। ਅਗਰ ਕਿਸੇ ਆਪਾਂ ਕਿਸੇ ਵੀ ਆਪਣੇ ਬਾਬੇ ਦੀ ਗੱਲ ਕਰਦੇ ਆ, ਮਤਲਬ ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਸਭ ਵੀਰੇ ਆਪੋ ਆਪਣੇ ਧਰਮ ਤੇ ਬੈਸਟ ਨੇ, ਤੇ ਜਿਵੇਂ ਬਾਬਾ ਜੀ ਕੋਈ ਵੀ ਨੇ, ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਵੀ ਨੇ, ਆਪਣੇ ਪੰਜਾਬ ਚ ਨੇ, ਹਿੰਦੂ ਧਰਮ ਚ ਨੇ, ਜਾਂ ਆਪਣੇ ਕਿਸੇ ਵੀ ਧਰਮ ਚ ਕੋਈ ਵੀ ਅਦਰ, ਕੋਈ ਵੀ ਆਪਣੇ ਵੱਲੋਂ ਕਿਸੇ ਨੂੰ ਵੀ ਕੋਈ ਨਿਆਦਰੀ ਨਹੀਂ ਗੀ। ਪਰ ਉਹਦੇ ਚ ਵੀਰੇ ਅਗਰ ਤੁਸੀਂ ਆਪਣੇ ਘਰ ਚੰਗੇ ਹੋ, ਤੁਸੀਂ ਕਿਸੇ ਚੀਜ਼ ਨੂੰ ਸਹੀ ਤਰੀਕੇ ਸਮਝਦੇ ਹੋ, ਤੇ ਤੁਹਾਨੂੰ ਬਲਾਈਂਡਲੀ ਫੋਲੋ ਕਰਨ ਤੋਂ ਪਹਿਲਾਂ ਤਰਕ ਕਰਨੀ ਚਾਹੀਦੀ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਵਾਲਾ ਜੋ ਪਰਸਨ ਹੈ ਉਹ ਕਿਸ ਬੇਸ ਤੇ ਸਟੈਂਡ ਕਰਦਾ ਹੈ। ਹਾਂ ਵੀ ਇਹ ਚੀਜ਼ ਵੀਰੇ ਮੇਰੇ ਖਿਆਲ ਚਾਹੀਦੀ ਹੈ, ਬੇਸ਼ੱਕ ਕੋਈ ਵੀ ਹੈ ਉਹਨੂੰ ਆਪਣੇ ਆਪ ਦੇ ਉੱਤੇ ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ, ਤੇ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਭਾਈ ਜਿਹੜਾ ਸਾਡਾ ਸਾਹਮਣੇ ਵਾਲਾ ਹੈ ਉਹ ਕਿਵੇਂ ਦਾ, ਕਿਸ ਕਿਰਦਾਰ ਦਾ ਮਾਲਕ ਹੈ। ਬਾਬਿਆਂ ਨੂੰ ਵੀਰੇ ਜੱਜ ਪਤਾ ਕਿਉਂ ਗਲਤ ਕੀਤਾ ਜਾਂਦਾ, ਉਹਨਾਂ ਦੇ ਉੱਤੇ ਮੇਨ ਇਸ ਗੱਲ ਦਾ ਆਰੋਪ ਲੱਗਦਾ ਹੈ ਵੀ ਭਾਈ ਇਹ ਨਸ਼ੇੜੀ ਹੈ, ਸ਼ਰਾਬੀ ਹੈ, ਕਬਾਬੀ ਹੈ, ਜਾਂ ਜੋ ਵੀ ਮਤਲਬ ਕੁਛ ਇਸ ਤਰ੍ਹਾਂ ਦੀ ਗੱਲਾਂ, ਜੋ ਮੈਂ ਮੇਰੇ ਖਿਆਲ ਜੇ ਨਾ ਕਰਾਂ ਜ਼ਿਆਦਾ ਵਧੀਆ ਵੀ ਨੈਚੁਰਲ ਗੱਲ ਜ਼ਿਆਦਾ ਸਹੀ ਰਹਿੰਦੀ ਹੈ। ਉਹਨਾਂ ਦੇ ਇਸ ਤਰ੍ਹਾਂ ਦੇ ਐਸਪੈਕਟ ਲੱਗਦੇ ਨੇ ਤਾਂ, ਕਿਉਂਕਿ ਵੀਰੇ ਉਹ ਐਸਪੈਕਟ ਤਾਂ ਲੱਗਦੇ ਨੇ ਵੀਰੇ ਜੋ ਆਮ ਬੰਦਾ ਤੁਹਾਡੇ ਮੇਰੇ ਵਰਗਾ ਨਾ ਉਹਦੇ ਵਾਸਤੇ ਗੱਲ ਨੋਰਮਲ ਹੈ। ਹੁਣ ਮੈਂ ਸਪੋਜ਼ ਕਰੋ ਅਗਰ ਮੈਂ ਬਿਜ਼ਨਸਮੈਨ ਹਾਂ, ਮੇਰੇ ਪਰਸਨਲ ਦੀ ਜ਼ਿੰਦਗੀ ਹੈ, ਮੈਂ ਬਿਜ਼ਨਸਮੈਨ ਹਾਂ, ਬੇਸ਼ੱਕ ਚਾਹੇ ਮੈਂ ਬਾਬਾ ਹਾਂ, ਪਰਸਨਲ ਨੀਡ ਤਾਂ ਹਰੇਕ ਦੀ ਵੀਰੇ, ਮੈਨੂੰ ਰੋਟੀ ਦੀ ਵੀ ਲੋੜ ਹੈ, ਮੈਨੂੰ ਖਾਣ ਪੀਣ ਦੀ ਵੀ ਲੋੜ ਹੈ ਵੀਰੇ, ਮੈਂ ਕਿਤੇ ਅਗਰ ਮੇਰਾ ਸ਼ੌਂਕ ਹੈ ਤੇ ਮੈਂ ਬਾਹਰ ਵੀ ਜਾਵਾਂਗਾ ਘੁੰਮਣ। ਬਿਲਕੁਲ ਹਨਾ, ਇਨਸਾਨ ਹੈ, ਇਨਸਾਨ ਦੇ ਸ਼ੌਂਕ ਤਾਂ ਹੋਊਗਾ ਵੀਰੇ, ਬੰਦਾ ਅਗਰ ਬੰਦਾ ਹੈਗਾ ਤੇ ਬੰਦੇ ਦਾ ਵੀਰੇ ਬੰਦਿਆਂ ਵਰਗੇ ਸ਼ੌਕ ਨੇ ਵੀ, ਪਰਸਨ ਵਰਗੀ ਗੱਲਬਾਤ ਹੋਣੀ ਚਾਹੀਦੀ ਹੈ, ਤੇ ਵੀਰੇ ਕਿਤੇ ਨਾ ਕਿਤੇ ਆਪਣੀ ਪਬਲਿਕ ਇੱਦਾਂ ਦੀ ਜੋ ਜੱਜ ਗਲਤ ਪਾਸੇ ਕਰ ਦਿੰਦੀ ਬੰਦੇ। ਹਾਂ
ਵੀ ਅਗਰ ਤੁਸੀਂ ਕਿਸੇ ਬੰਦੇ ਨੂੰ ਫੋਲੋ ਕਰ ਰਹੇ ਹੋ ਤੇ ਇਸ ਗੱਲ ਨੂੰ ਰਿਸਪੈਕਟਫੁਲੀ ਹੀ ਫੋਲੋ ਕਰੋ, ਰੱਬ ਦਾ ਦਰਜਾ ਨਹੀਂ ਦੇਣਾ ਚਾਹੀਦਾ। ਹਾਂ ਵੀ ਅਗਰ ਉਹ ਗੁੱਡ ਪਰਸਨ ਹੈ ਉਹਨੂੰ ਤੁਸੀਂ ਉਹਦੇ ਗੁੱਡ ਐਸਪੈਕਟ ਚੁੱਕੋ, ਉਹਦੇ ਮਗਰ ਉਹਨੂੰ ਫੋਲੋ ਕਰੋ ਜ਼ਰੂਰ ਕਰੋ, ਪਰ ਉਹਨੂੰ ਜੱਜ ਕਰਨ ਤੋਂ ਪਹਿਲਾਂ ਇੱਕ ਵਾਰ ਇਹ ਵੀ ਦੇਖੋ ਭਾਈ ਵੀ ਤੁਸੀਂ ਕਿਸ ਬੇਸ ਤੇ ਜੱਜ ਕਰਦੇ ਪਏ। ਅਗਰ ਪਰਸਨ ਬੇਸ ਤੇ ਜੱਜ ਕਰਦੇ ਭਾਈ ਵੀ ਉਹ ਤੁਹਾਡਾ ਵਾਸਤੇ ਗੁਰੂ ਹੈ ਤੁਹਾਡਾ, ਤੇ ਗੁਰੂ ਦਾ ਤਰੀਕਾ ਹੋਰ ਹੁੰਦਾ ਜੀ। ਅੱਛਾ ਭਾਈ ਤੁਸੀਂ ਗੱਲਾਂ ਬਾਤਾਂ ਬਹੁਤ ਵਧੀਆ ਕਰ ਰਹੇ ਹੋ, ਰਾਜਨੀਤੀ ਟਾਈਪ ਹੈ, ਤੁਸੀਂ ਕਿਹੜੇ ਪੋਲਿਟਿਕਸ ਤੋਂ ਬਿਲੋਂਗ ਕਰਦੇ ਹੋ? ਹਾਂਜੀ ਬਿਲਕੁਲ ਕਰਦੇ ਹਾਂ। ਹਾਂਜੀ ਆਮ ਆਦਮੀ ਪਾਰਟੀ? ਨਹੀਂ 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 ਸਰ, ਆਮ ਆਦਮੀ ਨਹੀਂ, ਆਮ ਆਦਮੀ ਅਸੀਂ ਆਮ ਆਦਮੀ ਆ, ਪਰ ਆਮ ਆਦਮੀ ਪਾਰਟੀ ਤੋਂ ਨਹੀਂ ਕਰਦੇ ਬਿਲੋਂਗ। ਓਕੇ ਹਾਂਜੀ, ਅਸੀਂ ਆਮ ਆਦਮੀ ਆ। ਨੈਚੁਰਲ ਵੀਰੇ ਪਤਾ ਕੀ ਹੈ, ਜਦੋਂ ਕੋਈ ਬੰਦਾ ਸਤਾਇਆ ਹੁੰਦਾ ਨਾ ਉਹ ਵੀਰੇ ਸ਼ਿਕਾਇਤ ਕਰਦਾ ਜੀ, ਸਤਾਇਆ ਬੰਦਾ ਸ਼ਿਕਾਇਤ ਕਰੇਗਾ ਕਰੇਗਾ, ਜੋ ਨੈਚੁਰਲ ਗੱਲ ਹੈ ਵੀਰੇ। ਨੈਚੁਰਲ ਤੁਹਾਨੂੰ ਦਿੱਕਤ ਹੋਏਗੀ ਵੀਰੇ, ਤੁਸੀਂ ਅਗਰ ਕਿਤੇ ਕੰਮ ਕਰਦੇ ਹੋ ਨਾ ਤੁਹਾਨੂੰ ਦਿੱਕਤ ਹੋਏਗੀ, ਤੁਸੀਂ ਮਾਲਕਾਂ ਨੂੰ ਜਾ ਕੇ ਸ਼ਿਕਾਇਤ ਕਰੋਗੇ। ਮੈਂ ਵੀਰੇ ਅਗਰ ਇਨ ਕੇਸ ਕਿਤੇ ਨਾ ਕਿਤੇ ਪਾਸੇ ਅਗਰ ਮੈਨੂੰ ਤੰਗੀ ਰਹੇਗੀ ਨਾ ਤੇ ਮੈਂ ਉਹਦੀ ਸ਼ਿਕਾਇਤ ਕਰਾਂਗਾ ਕਰਾਂਗਾ। ਤੁਸੀਂ ਮੇਰੀ ਵੀਰੇ ਵੀਡੀਓ ਦੇਖੋਗੇ ਨਾ, ਜਦੋਂ ਵੀ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ ਪੂਰੀ, ਵੇਖਣ ਵਾਲਾ ਬੰਦਾ ਵੀਰੇ ਇਹੀ ਕਹੇਗਾ ਵੀ ਬੰਦਾ ਸ਼ਿਕਾਇਤ ਕਰਦਾ ਬੜੀ ਵੀਰੇ, ਸ਼ਿਕਾਇਤ ਵਾਲੀ ਗੱਲ ਨੀ। ਇਹ ਵੀਰੇ ਮੇਰੀ ਨੀ ਦਿੱਕਤ ਹੈਗੀ, ਤੁਹਾਡੀ ਵੀ ਦਿੱਕਤ ਨਾਲ ਹੈ, ਇਹ ਗੱਲ ਤੁਸੀਂ ਗੌਰ ਨਾਲ ਸਮਝੋ। ਠੀਕ ਹੈ ਵੀ ਅਗਰ ਤੁਸੀਂ ਕਿਤੇ ਨਾ ਕਿਤੇ ਕੈਚ ਕਰਦੇ ਹੋ ਨਾ ਇਹ ਗੱਲ ਨੂੰ ਚੁੱਕੋ, ਇਹ ਗੱਲ ਦੇ ਵਿੱਚ ਇੰਪਲੀਮੈਂਟੇਸ਼ਨ ਹੋਣਾ ਚਾਹੀਦਾ ਹੈ। ਜੋ ਗੱਲ ਹੈ ਅਗਰ ਤੁਹਾਨੂੰ ਦਿੱਕਤ ਹੈ ਤੁਸੀਂ ਉੱਠੋ ਜਵਾਬ ਦਿਓ, ਬੈਠਣਾ ਤਾਂ ਗਲਤ ਗੱਲ ਹੈ, ਬੈਠਣ ਵਾਲਾ ਬੰਦਾ ਬੈਠਾ ਰਹਿ ਜਾਂਦਾ, ਆਪ ਹੀ ਸਟੈਂਡ ਹੋਣਾ ਪੈਂਦਾ। ਬਿਲਕੁਲ ਸਰ ਬਿਲਕੁਲ, ਸਟੈਂਡ ਹੋਣਾ ਤੇ ਅੱਗੇ ਵਧਣਾ ਪੈਣਾ ਵੀਰੇ। ਜਿਹੜਾ ਬੰਦਾ ਉੱਠਦਾ ਨਹੀਂ ਨਾ ਹੈਗਾ ਉਹ ਦੱਬਿਆ ਰਹਿ ਜਾਂਦਾ। ਆਮ ਤੌਰ ਤੇ ਦੋ ਤਰ੍ਹਾਂ ਦੇ ਪਰਸਨ ਹੀ ਹੁੰਦੇ ਵੀਰੇ, ਆਮ ਤੌਰ ਤੇ ਸਹੀ ਮੈਨੇਜ, ਇੱਕ ਤੇ ਬੰਦਾ ਮਾਰ ਦੇ ਥੱਲੇ ਰਹਿੰਦਾ, ਇੱਕ ਬੰਦਾ ਮਾਰ ਦੇ ਥੱਲੇ ਲਿਆਂਦਾ। ਹੁਣ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਮਾਰ ਦੇ ਥੱਲੇ ਰਹਿਣਾ ਹੈ ਕਿ ਮਾਰ ਦੇ ਥੱਲੇ ਲਿਆਉਣਾ। ਬੇਸ਼ੱਕ ਇਹ ਗੱਲ ਗਲਤ ਵੀ ਲੱਗਦੀ ਕਿਤੇ ਨਾ ਕਿਤੇ, ਪਰ ਮੈਂ ਤੁਹਾਨੂੰ ਸੱਚੀ ਦੱਸਾਂ ਨਾ, ਰੂਲ ਇਹੀ ਹੈ ਜਾਂ ਮਰੋ ਜਾਂ ਮਾਰੋ। ਮਤਲਬ ਮਰੋ ਮਾਰੋ ਦੇ ਵਿੱਚ ਤੁਸੀਂ ਇਹ ਨਾ ਸਮਝੋ ਵੀ ਕਿਤੇ ਮੈਂ ਤੁਹਾਨੂੰ ਕੋਈ ਮੈਂ ਭਟਕਾਵ ਦੀ ਗੱਲ ਨੀ ਕਰ ਰਿਹਾ। ਵੀ ਅਗਰ ਤੁਹਾਨੂੰ ਦਿੱਕਤ ਹੈ ਤੁਸੀਂ ਉੱਠੋ, ਕੰਮ ਕਰੋ, ਤਰੱਕੀ ਕਰੋ। ਤਰੱਕੀ ਕਰਨ ਵਾਸਤੇ ਉੱਠਣਾ ਪੈਂਦਾ, ਚੁੱਕ ਕੇ ਬੈਠਣ ਵਾਲਾ ਬੰਦਾ ਹਮੇਸ਼ਾ ਹੀ ਮਾਰ ਥੱਲੇ ਰਹਿੰਦਾ। ਤੇ ਹੁਣ ਬਾਕੀ ਗੱਲ ਵੀਰੇ ਏਦਾਂ ਵੀ ਹੈ ਨਾ ਵੀ ਆਪਾਂ ਵੀਰੇ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਪੰਜਾਬ ਚ ਹਰ ਤਰ੍ਹਾਂ ਦੀ ਦਿੱਕਤ ਵੀਰੇ ਹੈਗੀ ਹੈ, ਹਰ ਸਟੇਟ ਚ ਹੁੰਦੀ, ਕਿੱਥੇ ਨੀ ਹੁੰਦੀ ਵੀਰੇ, ਹਰਿਆਣੇ ਚ ਹੈਗੀ ਹੈ, ਹਿਮਾਚਲ ਚ ਹੈਗੀ ਹੈ, ਜੰਮੂ ਚ ਹੈਗੀ ਹੈ। ਮੈਂ ਕਿਸੇ ਨੂੰ ਕੁਛ ਨੀ ਮਾੜਾ ਕਹਿੰਦਾ, ਕਿਸੇ ਨੂੰ ਚੰਗਾ ਨੀ ਕਹਿੰਦਾ, ਹਰ ਸਟੇਟ ਦੀ ਆਪਣੀ ਦਿੱਕਤ ਹੈ, ਹਰ ਬੰਦੇ ਦੀ ਆਪਣੀ ਪ੍ਰੋਬਲਮ ਹੈ, ਹਰ ਕੋਈ ਬੰਦਾ ਆਪਣੀ ਨਿੱਜੀ ਜ਼ਿੰਦਗੀ ਚ ਫਸਿਆ ਵਾ। ਬਿਲਕੁਲ ਸਹੀ ਗੱਲ ਹੈ ਇਹ। ਤੇ ਹੁਣ ਮੈਂ ਅਗਰ ਗੱਲ ਕਰਾਂਗਾ ਤੇ ਕਈ ਮੇਰੇ ਸੱਜਣ ਮਿੱਤਰ ਮੈਨੂੰ ਕਮੈਂਟ ਕਰਨਗੇ, ਸਰ ਨਸ਼ੇ ਦੀ ਗੱਲ ਕਿਉਂ ਨਹੀਂ ਕੀਤੀ? ਓਕੇ ਸਹੀ ਗੱਲ ਹੈ ਨਾ, ਵੇਖਣ ਵਾਲੇ ਬੰਦੇ ਬੜੇ ਖੁਸ਼ ਹੋ ਰਹੇ ਹੋਣਗੇ, ਹਾਂਜੀ ਹਾਂਜੀ ਨਸ਼ੇ ਦੀ ਗੱਲ ਹੋ ਗਈ ਸ਼ੁਰੂ। ਤੇ ਵੀਰੇ ਨਸ਼ੇ ਦੀ ਗੱਲ ਏਦਾਂ ਨਾ, ਨਸ਼ੇ ਦੇ ਉੱਤੇ ਵੀਰੇ ਜਿੰਨੇ ਮਰਜ਼ੀ ਤੁਸੀਂ ਟੋਪਿਕ ਚੱਕ ਲਓ, ਯੂਟਿਊਬ ਭਰੀ ਪਈ, ਫੇਸਬੁੱਕ ਤੇ ਹਰ ਤਰ੍ਹਾਂ ਦਾ, ਹਰ ਤਰ੍ਹਾਂ ਦੇ ਵਿਚਾਰ ਪਏ ਬੰਦੇ ਦੇ, ਤਗੜੇ ਬੰਦੇ ਬਹੁਤ ਪਏ ਵੀਰੇ। ਮੈਂ ਉਹਨਾਂ ਚੋਂ ਕੋਈ ਹੈਸੀਅਤ ਨਹੀਂ ਰੱਖਦਾ, ਮੈਂ ਸਿਰਫ ਆਪਣੇ ਦੱਸਣਾ ਚਾਹਾਂਗਾ ਮੇਰੇ ਮਨ ਚ ਕੀ ਹੈ ਵੀਰੇ। ਨਸ਼ੇ ਦੇ ਵਿੱਚ ਵੈਸੇ ਤੇ ਵੀਰੇ ਨਸ਼ਾ ਇਲੀਗਲ ਹੈ ਪੰਜਾਬ ਵਾਸਤੇ, ਇਲੀਗਲ ਹੈ, ਗਲਤ ਚੀਜ਼ ਹੈ, ਬਾਈਕਾਟ ਕਰਨ ਵਾਲੀ ਚੀਜ਼ ਹੈ ਹਨਾ। ਤੇ ਉਹ ਨਸ਼ਾ ਪੰਜਾਬ ਦੇ ਨਾਲ ਹੀ ਜਾਣਿਆ ਜਾਂਦਾ ਹਨਾ। ਹਾਂ ਵੀਰੇ ਪੰਜਾਬ ਦੇ ਨਾਮ ਦੇ ਨਾਲ ਵੀਰੇ ਪੰਜਾਬ ਅਸਲ ਚ ਨਾ ਜਿਹੜੀ ਫੀਮ ਦੀ ਖੇਤੀ ਹੈ ਅੱਜ ਤੋਂ ਕਾਫੀ ਟਾਈਮ ਪਹਿਲਾਂ ਪੰਜਾਬ ਚ ਲੀਗਲ ਹੁੰਦੀ ਸੀਗੀ। ਵੀ ਇਹ ਸਰਕਾਰ ਨਵੀਂ ਜਦੋਂ ਬਣੀ, ਹੁਣ ਮੈਂ ਨਾ ਹੀ ਉਹਦਾ ਨਾਮ ਲਵਾਂਗਾ ਨਾ ਹੀ ਮੈਂ ਉਹਦਾ ਟਾਈਮ ਦੱਸਾਂਗਾ, ਕਿਉਂ ਨੀ ਦੱਸਾਂਗਾ ਵੀਰੇ, ਜੋ ਜਿੱਦਾਂ ਚੱਲਦਾ ਚੱਲਣਾ ਚਾਹੀਦਾ, ਛੇੜਛਾੜ ਮਾੜੀ ਹੈ ਸਮੇਂ ਦੇ ਨਾਲ। ਤੇ ਜਿਵੇਂ ਵੀਰੇ ਫੀਮ ਦੀ ਖੇਤੀ ਅੱਜ ਤੋਂ ਕਾਫੀ ਸਮੇਂ ਪਹਿਲਾਂ, ਮੇਰਾ ਖਿਆਲ ਹੈ 30-40 ਸਾਲ ਪਹਿਲਾਂ ਦੀ ਗੱਲ ਹੋਏਗੀ, ਸ਼ਾਇਦ ਉਸ ਤੋਂ ਪੁਰਾਣੀ ਹੋ ਸਕਦੀ। ਇਸ ਗੱਲ ਤੇ ਮੈਂ ਕੋਈ ਰਿਸਰਚ ਨਹੀਂ ਕੀਤੀ, ਮੈਂ ਬਿਲਕੁਲ ਡਾਇਰੈਕਟ ਉਹਦੀ ਪੁਆਇੰਟ ਗੱਲ ਕਰ ਰਿਹਾ। ਮੈਂ ਸਿਰਫ ਵਿੱਚ ਤੁਹਾਨੂੰ ਸਾਰ ਦੇਣਾ ਵਾ, ਨਾ ਕਿ ਤੁਹਾਨੂੰ ਮੈਂ ਕਿਤੇ ਕੋਈ ਭਟਕਾਉਣਾ ਵਾ। ਜਿਵੇਂ ਫੀਮ ਦੀ ਖੇਤੀ ਵੀਰੇ ਕਾਫੀ ਟਾਈਮ ਪਹਿਲਾਂ ਪੰਜਾਬ 'ਚ ਲੀਗਲ ਹੁੰਦੀ ਸੀ, ਸ਼ਾਇਦ ਹੋ ਸਕਦਾ ਪਾਕਿਸਤਾਨ ਵੇਲੇ ਦੀ ਗੱਲ ਹੋਏਗੀ ਜਾਂ ਜਿਵੇਂ ਵੀ। ਤੇ ਜਦੋਂ ਤੋਂ ਵੀਰੇ ਪੰਜਾਬ ਤੋਂ ਫੀਮ ਦੀ ਖੇਤੀ ਖੋਲੀ ਗਈ ਹੈ, ਉਹ ਹੁਣ ਚਲੋ ਪੰਜਾਬ 'ਚ ਤਾਂ ਬੈਨ ਹੈ ਨਾ, ਰਾਜਸਥਾਨ ਦੇ ਵਿੱਚ ਫੀਮ ਦੀ ਖੇਤੀ ਹੁੰਦੀ ਹੈ, ਰਾਜਸਥਾਨ ਵਾਸਤੇ ਲੀਗਲ ਹੈ। ਹੁਣ ਪੰਜਾਬ ਵਾਲੇ ਬੰਦੇ ਤਾਂ ਮਰਦੇ ਆਪੇ ਕਹਿਣਗੇ ਵਾਹ ਜੀ ਵਾਹ, ਬੜੇ ਨਜ਼ਾਰੇ ਨੇ ਰਾਜਸਥਾਨ 'ਚ, ਚਲੋ ਖੇਤ ਭਰੇ ਪਏ ਨੇ ਉੱਥੇ, ਤੁਸੀਂ ਵੀਡੀਓ ਦੇਖੋਗੇ ਕਿਤੇ ਵੀ ਨਾ, ਉੱਥੇ ਉਹਨਾਂ ਵਾਸਤੇ ਤਾਂ ਜੈਕਪੋਟ ਹੀ ਲੱਗ ਗਿਆ ਇੱਕ ਤਰ੍ਹਾਂ, ਉਹਨਾਂ ਵਾਸਤੇ ਜੈਕਪੋਟ ਹੈ ਨਹੀਂ ਵੀਰੇ। ਮੈਂ ਦੱਸਾਂ ਨਾ ਉੱਥੇ ਦੇ ਲੋਕਾਂ ਵਾਸਤੇ ਫੀਮ ਕੋਈ ਖਾਸ ਗੱਲ ਹੀ ਨਹੀਂ ਗੀ। ਇੱਕ ਗੱਲ ਹੋਰ ਹੈ, ਮੈਡੀਕਲ ਨਸ਼ਾ ਪੰਜਾਬ 'ਚ ਇਸੇ ਕਰਕੇ ਵਿਕਦਾ ਵੀ ਸਰਕਾਰ ਨੇ ਦੂਜਾ ਨਸ਼ਾ ਬੰਦ ਕੀਤਾ। ਐਕਚੁਅਲ ਇਹਨੂੰ ਨਸ਼ੇ ਦੇ ਤੌਰ 'ਤੇ ਨਹੀਂ, ਦਵਾਈ ਦੇ ਰੂਪ 'ਚ ਵਿਕਣਾ ਚਾਹੀਦਾ ਸਰ, ਦਵਾਈ ਦੇ ਰੂਪ 'ਚ ਤਾਂ, ਕਿਉਂਕਿ ਥੋੜੀ ਚੀਜ਼ ਚੰਗੀ ਹੈ ਬਹੁਤੀ ਚੀਜ਼ ਮਾੜੀ ਹੈ, ਬੇਸ਼ੱਕ ਰੋਟੀ ਹੈ, ਬੇਸ਼ੱਕ ਪਾਣੀ, ਬੇਸ਼ੱਕ ਕੁਛ ਵੀ, ਲਿਮਿਟੇਸ਼ਨ ਜ਼ਰੂਰੀ ਹੈ। ਲਿਮਿਟੇਸ਼ਨ ਪਤਾ ਕਿਵੇਂ ਆਏਗੀ ਸਰ, ਜਿਵੇਂ ਇਨ ਕੇਸ ਅਗਰ ਮੰਨ ਲਓ ਉੱਥੇ ਖੇਤੀ ਹੋ ਰਹੀ ਫੀਮ ਦੀ ਖੇਤੀ ਉੱਥੇ ਹੋ ਰਹੀ ਹੈ ਵੀਰੇ, ਉੱਥੇ ਦੇ ਲੋਕਾਂ ਨੂੰ ਸਬਰ ਹੈ, ਸਬਰ ਵੀ ਭਾਈ ਖੇਤੀ ਇੱਥੇ ਹੋਈ ਤੇ ਪਈ ਹੈ, ਅਸੀਂ ਦੂਜੇ ਨਸ਼ੇ ਲੈ ਕੇ ਕੀ ਕਰਨਾ, ਅਸੀਂ ਦੂਜੇ ਮੈਡੀਕਲ ਨਸ਼ੇ ਜ਼ਰੂਰੀ ਲੈਣੇ ਨੇ। ਉਹਨਾਂ ਵਾਸਤੇ ਨਸ਼ਾ ਨਹੀਂ, ਉਹਨਾਂ ਵਾਸਤੇ ਨੋਰਮਲ ਗੱਲ ਹੈ, ਜਿਹਦਾ ਫੀਮ ਦਾ ਖੇਤ ਭਰਿਆ ਪਿਆ ਉਹਨੇ ਕੀ ਨਸ਼ੇ ਦੀ ਗੋਲੀ ਲੈ ਕੇ ਕੀ ਕਰਨਾ। ਬਿਲਕੁਲ ਉਹਦੇ ਕੋਲ ਤਾਂ ਆਲਰੇਡੀ ਹੈਗਾ ਹੀ ਹੈ, ਉਹਦੇ ਕੋਲ ਵੀ ਨੋਰਮਲ ਹੈ ਵੀ ਉਹਦਾ ਵਪਾਰ ਹੈ। ਹੁਣ
ਹੁਣ ਜਿਹੜਾ ਬੰਦਾ ਦਫ਼ਨ ਕਰਦੇ ਨੇ ਉਹ ਦਫ਼ਨ ਕਰਨ ਵਾਲੇ ਬੰਦੇ ਦੇ ਉੱਪਰ ਉਹਨੂੰ ਚੜਾਉਂਦੇ ਨੇ ਪੌਪੀ ਫਲਾਵਰ ਉਹਦੀ ਸ਼ਰਧਾਂਜਲੀ ਵਾਸਤੇ, ਉਸ ਵਾਸਤੇ ਚੱਲਦਾ ਵਾ। ਪਰ ਆਪਣੇ ਵਾਲੇ ਪੰਜਾਬੀ ਇੱਥੇ ਵੀ ਨੀ ਟਲਦੇ, ਜਿਹੜਾ ਬੰਦਾ ਇੱਥੇ ਤੰਗ ਰਿਹਾ ਉਹ ਗਿਆ ਬਾਹਰ, ਉੱਥੇ ਦੀ ਪੌਪੀ ਫਲਾਵਰ ਦੇ ਲੈ ਬੂਟੇ, ਲਓ ਜੀ ਕਰਦਾ ਕੰਮ ਸ਼ੁਰੂ। ਉੱਥੇ ਲੀਗਲ ਹੈ ਉੱਥੇ, ਨਾਲ ਇੱਕ ਗੱਲ ਹੋਰ ਹੈ, ਲੋਕਾਂ ਦੇ ਲੌਂਚ ਲੱਗੇ ਪਏ ਨੇ, ਲੋਕਾਂ ਦੇ ਗੇਟਾਂ ਦੇ ਬਾਹਰ ਲੱਗੇ ਪਏ ਨੇ, ਅਗਲਾ ਕੋਈ ਸਮਝਦਾ ਨੀ ਚੀਜ਼, ਉਹਨਾਂ ਵਾਸਤੇ ਨੋਰਮਲ ਨੈਚੁਰਲ ਗੱਲ ਹੈ ਵੀਰੇ। ਉੱਥੇ ਤੁਹਾਨੂੰ ਦੱਸਾਂ ਨਾ, ਉੱਥੇ ਫੀਮ ਜਿਹੜੀ ਸੀ, ਫੀਮ ਕਹੀ ਨਾ, ਸੋਰੀ ਮੈਂ ਪੁਆਇੰਟ ਰੱਖਣਾ ਚਾਹਾਂਗਾ, ਫੀਮ ਨੀ ਭੰਗ, ਭੰਗ ਭੰਗ ਆਪਣੇ ਇੱਥੇ ਭੰਗ, ਚਲੋ ਠੀਕ ਹੈ ਭੰਗ ਚੱਲ ਰਹੀ ਹੈ ਵੀ ਭੰਗ ਕਰਕੇ ਠੀਕ ਹੈ ਕੰਮ। ਇੱਥੇ ਜਿਵੇਂ ਪ੍ਰੋਡਕਟ ਆਉਂਦੇ ਥੋੜੇ ਜਿਹੇ, ਜਿਵੇਂ ਵੀ ਜਿਵੇਂ ਜੋ ਵੀ ਹੈ, ਉੱਥੇ ਬਾਹਰ ਦੇ ਮੁਲਕ ਦਾ ਉਹਨਾਂ ਨੇ ਐਨ ਪੂਰੀ ਵਰਾਇਟੀ ਤਿਆਰ ਕੀਤੀ ਹੈ। ਤੁਸੀਂ ਅਗਰ ਇੰਟਰਨੈਟ ਸਰਚ ਕਰੋਗੇ ਨਾ, ਕੈਨੇਡਾ ਦੇ ਵਿੱਚ ਇੱਕ ਭੰਗ ਦਾ ਪੂਰੀ ਆਊਟਲੈਟ ਹੈਗਾ, ਉਹਦੇ ਚੋਂ ਭੰਗ ਦੇ ਬੂਟੇ ਦੇ ਨਾਲ ਉਹ ਟੋਫੀਆਂ, ਉਹ ਬਿਸਕਿਟ, ਉਹ ਸਾਬਣ, ਉਹ ਪਾਵਰ ਐਨਰਜੀ ਬਾਰ, ਇੰਨੇ ਕੋਲ ਬੇਹੱਦ ਚੀਜ਼ਾਂ ਤਿਆਰ ਕਰਦੇ ਨੇ ਉਹਨਾਂ ਵਾਸਤੇ, ਤਾਂ ਐਸ਼ਾ ਨੇ, ਐਸ਼ਾ ਉਹ ਉਹਨਾਂ ਕੋਲ ਲੀਗਲ ਵੈਲਿਡ ਆਈਟਮ ਹੈ, ਠੀਕ ਹੈ, ਸਰਕਾਰ ਪ੍ਰੋਵਾਈਡ ਕਰਦੀ ਹੈ, ਮੇਰੇ ਵਰਗਾ ਬੰਦਾ ਬਣਾਉਂਦਾ ਵਾ ਹੈ, ਮੇਰੇ ਵਰਗਾ ਬੰਦਾ ਮਾਰਜਿਨ ਵੀ ਗੇਨ ਕਰਦਾ ਪਿਆ, ਵਪਾਰ ਵੀ ਕਰਦੇ ਨਾਲੇ, ਫਿਰ ਸਰਕਾਰ ਦੀ ਨਿਗਾਹ ਚੰਗਾ ਵਾ। ਉਹੀ ਨਾ, ਉੱਥੇ ਸਰਕਾਰ ਤੇ ਆਪਣੀ ਸਰਕਾਰ ਤੇ ਕਾਫੀ ਡਿਫਰੈਂਸ ਦੇਖਿਆ ਜਾਵੇ, ਥੋੜੀ ਜਿਹੀ ਸੋਚ ਮੇਰੇ ਖਿਆਲ ਚੇਂਜ ਕਰਨ ਦੀ ਜ਼ਰੂਰਤ ਹੈ। ਮਤਲਬ ਸਰਕਾਰ ਦੇ ਅਕੋਰਡਿੰਗ ਹੋ ਸਕਦਾ ਵੀ ਸ਼ਾਇਦ ਗਲਤ ਚੀਜ਼ ਹੋਵੇ, ਵੀ ਸਰਕਾਰ ਨੂੰ ਸ਼ਾਇਦ ਕੋਈ ਐਸਾ ਪੁਆਇੰਟ ਮਿਲਿਆ ਹੋਵੇ ਵੀ ਜਿਹ 'ਚ ਲੱਗਦਾ ਗਲਤ ਹੈ, ਪਰ ਮੇਰੇ ਖਿਆਲ ਹੈ ਵੀ ਉਹਨੂੰ ਨੈਗੇਟਿਵ ਵੇ ਦੀ ਜਗ੍ਹਾ ਪੋਜ਼ਿਟਿਵ 'ਚ ਵੀ ਵੇਖਣਾ ਚਾਹੀਦਾ। ਹਾਂ ਵੀ ਦੋਨੇ ਪੱਖ ਬਰਾਬਰ ਰੱਖਣੇ ਚਾਹੀਦੇ ਉਹ 'ਚ, ਸਰਕਾਰ ਨੂੰ ਸਟ੍ਰਿਕਨੈਸ ਵਰਤਣੀ ਚਾਹੀਦੀ ਹੈ। ਹਾਂ ਵੀਰੇ, ਕੋਈ ਵੀ ਚੀਜ਼ ਉਹਨਾਂ ਚਿਰ ਮਾੜੀ ਨਹੀਂ ਹੁੰਦੀ ਜਿੰਨਾ ਚਿਰ ਉਹਨੂੰ ਜੱਜ ਨਹੀਂ ਕੀਤਾ ਜਾਂਦਾ। ਬਿਲਕੁਲ। ਇਨ ਕੇਸ ਅਗਰ ਵੀਰੇ ਮੈਂ ਕੋਈ ਸਪੋਜ਼ ਕਰੋ ਪੈਨ ਵੀ ਲੈਣ ਜਾ ਰਿਹਾ ਨਾ, ਪੈਨ ਵੀ ਲੈਣ ਜਾ ਰਿਹਾ, ਪੈਨ ਵੀ ਲੈਣ ਜਾ ਰਿਹਾ, ਮੈਨੂੰ ਅਗਰ ਨਹੀਂ ਪਸੰਦ ਮੋਟਾ ਚੱਲਦਾ ਪਿਆ ਤੇ ਮੈਂ ਬਰੀਕ ਲੈਣਾ, ਹੁਣ ਮੈਂ ਬਰੀਕ ਕਿਉਂ ਲੈਣਾ ਵਾ, ਮੇਰੀ ਜ਼ਰੂਰਤ ਉਹੋ ਜਿਹੀ ਹੋਏਗੀ ਭਾਈ, ਜ਼ਰੂਰਤ ਉਹੋ ਜਿਹੀ ਹੋਏਗੀ ਨਾ, ਵੀ ਮੈਂ ਉਹਨੂੰ ਜੱਜ ਕੀਤਾ ਤਾਂ, ਨਹੀਂ ਤਾਂ ਪੈਨ ਤੇ ਪੈਨ ਹੀ ਹੈ। 2 ਸਾਲ ਦੇ ਬੱਚੇ ਨੂੰ ਫੜਾ ਦਿਓ, 100 ਰੁਪਏ ਵਾਲਾ ਪੈਨ, 1-2 ਰੁਪਏ ਵਾਲਾ ਪੈਨ, ਉਹਦੇ ਵਾਸਤੇ ਪੈਨ ਪੈਨੀ ਹੈ, ਕੰਮ ਤਾਂ ਉਹੀ ਕਰੂਗਾ, ਕੰਮ ਉਹੀ ਕਰੇਗਾ ਜਿੰਨਾ ਚਿਰ ਮੈਂ ਜੱਜ ਨਹੀਂ ਕਰ ਰਿਹਾ। ਟਾਈਮ ਟੂ ਟਾਈਮ ਜਿਵੇਂ ਜਿਵੇਂ ਮੇਰੀ ਸੋਚ ਡਿਵੈਲਪ ਹੋਏਗੀ, ਉਵੇਂ ਮੈਂ ਉਹਦੇ 'ਚ ਵੀਰੇ ਆਪਣੀ ਜੱਜਮੈਂਟ ਦੇ ਹਿਸਾਬ ਨਾਲ ਮੈਂ ਫੇਰ ਬਦਲ ਕਰਾਂਗਾ। ਉਹ ਪੁਰਾਣੇ ਸਮੇਂ ਹੋਣਗੇ ਜਿੱਥੇ ਦਿੱਕਤ ਰਹਿੰਦੀ ਹੋਏਗੀ, ਪਰ ਹੁਣ ਟਾਈਮ ਟੂ ਟਾਈਮ ਸੋਚ ਚੇਂਜ ਕਰਨ ਦੀ ਲੋੜ ਹੈ, ਆਪਣੀ ਸੋਚ ਡਿਵੈਲਪ ਕਰਨ ਦੀ ਲੋੜ ਹੈ। ਜਨਰੇਸ਼ਨ ਕਾਫੀ ਅੱਗੇ ਹੋ ਗਈ ਹੁਣ, ਬਹੁਤ ਸਰ, ਬਹੁਤ ਬਹੁਤ ਬਹੁਤ। ਅੱਜ ਦੀ ਡੇਟ 'ਚ ਲੋਕੀ ਗੱਲਾਂ ਕਰਦੇ ਚੰਦਰਮਾ ਤੇ ਜਾਂਦੀਆਂ, ਸਾਡੇ ਗੁਆਂਢ ਵੀਰੇ ਸੜਕਾਂ ਟੁੱਟੀਆਂ ਪਈਆਂ ਨੇ, ਇੱਥੇ ਦਾ ਕੰਮ ਤੇ ਹੋ ਨਹੀਂ ਰਿਹਾ, ਵੀ ਚੰਦਰਮਾ ਤੇ ਜਾ ਕੇ ਕੀ ਕਰਨਾ, ਉੱਥੇ ਜਾ ਕੇ ਕਿਹੜੀ ਕਲੋਨੀ ਤੁਸੀਂ ਕੱਟੀਏ। ਸੋ ਮੇਰਾ ਖਿਆਲ ਅਵੇਅਰਨੈਸ ਜ਼ਰੂਰੀ ਹੈ, ਤੇ ਅਵੇਅਰਨੈਸ ਤੋਂ ਬਿਨਾਂ ਕੁਛ ਨਹੀਂ ਗਾ, ਅਸਲ 'ਚ ਗਾਈਡੈਂਸ ਬਿਲਕੁਲ ਨਹੀਂ ਹੈਗੀ ਸਰ। 10ਵੀਂ 'ਚ ਪੜ੍ਹਨ ਵਾਲੇ ਬੱਚੇ ਨੂੰ ਜਦੋਂ ਇੰਨੀ ਗੱਲ ਪੁੱਛੀ ਜਾਂਦੀ ਨਾ ਵੀ ਬੱਚੇ ਤੂੰ ਵੱਡਾ ਹੋ ਕੇ ਬਣਨਾ ਕੀ ਹੈ, ਉਹਨੂੰ ਤੁਸੀਂ ਪੁੱਛੋ ਦਰਦ ਕੀ ਹੈ। ਉਹ 10ਵੀਂ ਦਾ ਬੱਚਾ ਜਦੋਂ ਘਰ ਜਾਂਦਾ ਨਾ, ਘਰ ਜਾ ਕੇ ਆਪਣੀ ਮੰਮੀ ਨੂੰ ਦੱਸਦਾ ਵੀ ਮੰਮਾ ਅੱਜ ਨਾ ਗੱਲ ਹੋਈ ਏਦਾਂ ਕਰਕੇ, ਤੇ ਮੈਨੂੰ ਅੱਜ ਟੀਚਰ ਨੇ ਪੁੱਛਿਆ ਵੀ ਮੈਂ ਏਦਾਂ ਕਰਕੇ ਨਾ ਵੀ ਤੂੰ ਬਣਨਾ ਕੀ ਹੈ, ਤੇ ਮੇਰੇ ਨਾਲ ਦੇ ਨੇ ਕਹਿਤਾ ਜੀ ਮੈਂ ਡਾਕਟਰ ਬਣਨਾ, ਮੈਂ ਵੀ ਕਹਿਤਾ ਉੱਠ ਕੇ ਮੈਂ ਵੀ ਡਾਕਟਰ ਬਣਨਾ, ਡਾਕਟਰ ਬਣਨਾ, ਕੋਈ ਕਾਪੀ ਵਾਲਾ ਕੰਮ ਹੋ ਗਿਆ ਉਹਨੇ ਜੋ ਬਣਨਾ ਮੈਂ ਵੀ ਉਹੀ ਬਣਨਾ। ਇਹ ਐਕਚੁਅਲ 'ਚ ਇੱਕ ਸਾਰਾ ਨਾ ਜੋ ਸਿਸਟਮ ਹੈ ਨਾ ਆਪਣਾ, ਇੱਕ ਮੈਂ ਤੁਹਾਨੂੰ ਇੱਕ ਸਰਕਲ ਦੇ ਬਾਰੇ ਦੱਸਾਂਗਾ, ਪੂਰੀ ਡਿਟੇਲ 'ਚ ਤੁਹਾਨੂੰ ਦੱਸਦਾ ਉਹਦੇ ਬਾਰੇ ਵੀ ਕਿਹੋ ਜਿਹਾ ਸਰਕਲ ਹੈ ਆਪਣਾ ਜਿਹ 'ਚ ਹਰ ਕੋਈ ਬੰਦਾ ਫਸਿਆ, ਆਮ ਆਦਮੀ, ਆਮ ਆਦਮੀ, ਆਮ ਕੀ ਵੈਸੇ ਤਾਂ ਖਾਸ ਹੀ ਉਲਝੇ ਪਏ ਨੇ ਇਹ 'ਚ, ਐਵੇਂ ਤੁਹਾਨੂੰ ਕਹਾਂ, ਕਿਉਂਕਿ ਹੈਬਿਟ ਸੇਮ ਹੈ ਨਾ, ਹੈਬਿਟ ਨਹੀਂ ਚੇਂਜ ਹੁੰਦੀ। ਉਹ ਸਰਕਲ ਜਿਵੇਂ ਸਟਾਰਟ ਕੀ ਹੁੰਦਾ, ਲੈਕ ਆਫ ਨੌਲੇਜ ਹੈ, ਲੈਕ ਆਫ ਗਾਈਡੈਂਸ, ਨੌਲੇਜ ਨਹੀਂ ਹੈਗੀ, ਗਾਈਡੈਂਸ ਨਹੀਂ ਹੈਗੀ। ਹਲੇ ਹੋਰ 2-4 ਪੁਆਇੰਟ ਨੇ, ਅੱਗੇ ਜਾ ਕੇ ਮੈਂ ਹੋਰ ਕਲੀਅਰ ਕਰਾਂਗਾ, ਹੋਰ ਸਮਝ ਆਏਗੀ ਤੁਹਾਨੂੰ। ਮਤਲਬ ਬੰਦਾ ਜਿੱਥੋਂ ਸ਼ੁਰੂ ਕਰਦਾ ਘੁੰਮ ਕੇ ਉੱਥੇ ਆ ਜਾਂਦਾ, ਵੀ ਜਿੰਨੇ ਆਪਣੇ ਬੱਚੇ ਨੂੰ ਪਾਲ ਕੇ 10ਵੀਂ ਤੱਕ ਲੈ ਜਾਂਦਾ ਨਾ, ਉਹ ਆਪਣੇ ਬੱਚੇ ਨੂੰ ਜਦੋਂ ਇੰਨੀ ਗੱਲ ਪੁੱਛੇਗਾ ਭਾਈ ਵੀ ਤੂੰ ਬੰਨਾ ਕੀ ਹੈ, ਹੁਣ ਬੱਚਾ ਤੇ ਇਹੋ ਹੀ ਦੱਸੇਗਾ ਜੋ ਦੇਖ ਰਿਹਾ ਵਾ, ਜੋ ਦੇਖ ਰਿਹਾ। ਜਿਹੜੇ ਤੇ ਪਤਾ ਕੀ ਹੈ ਜੀ, ਹਰ ਇੱਕ ਸਕੂਲ 'ਚ ਨਾ ਨੋਰਮਲੀ 10% ਸ਼ਾਰਪ ਹੁੰਦੇ ਸਭ ਤੋਂ ਜ਼ਿਆਦਾ ਬੱਚੇ। ਹੁਣ ਸਪੋਜ਼ ਕਰੋ ਇੱਕ ਕਲਾਸ ਦੇ ਵਿੱਚ ਹੈਗੇ 50 ਬੱਚੇ, 10% ਹੋਇਆ 5 ਬੱਚੇ, ਜਿਹੜੇ ਬਾਕੀ 45 ਰਹਿ ਗਏ, ਉਹ ਤੇ ਉਸੇ ਤਰੀਕੇ ਵੇਖਣਗੇ ਨਾ ਉਹਨਾਂ 5 ਬੱਚਿਆਂ ਨੂੰ ਜੱਜ ਕਰਨਗੇ, ਉਹਨਾਂ ਨੇ ਕਹਿਣਾ ਹੈਗੇ ਤੇ ਉਹ ਸਾਡੇ ਲੈਵਲ ਦੇ ਨੇ, ਪਰ ਫਰਕ ਕੀ ਹੈ ਸੋਚ ਦਾ ਫਰਕ ਹੈ। ਉਹਨਾਂ ਨੇ ਡਿਸਾਈਡ ਕੀਤਾ ਹੈ ਮੈਂ ਕੀ ਬਣਨਾ ਵਾ, ਹੁਣ ਬਾਕੀ ਜਿਹੜੇ 45 ਨੇ ਉਹਨਾਂ ਦੇ ਮਗਰ ਮਗਰ ਜਾਂਦੇ ਨੇ, ਉਹਨਾਂ ਨੂੰ ਫੋਲੋ ਕਰਦੇ ਭੇਡ ਚਾਲ। ਇਹ ਭੇਡ ਚਾਲ ਕਿੱਥੋਂ ਸ਼ੁਰੂ ਹੁੰਦੀ ਮੇਰੇ ਗੱਲ, ਫਿਰ ਘੁੰਮ ਕੇ ਬੈਕ ਤੇ ਆ ਗਈ, ਉੱਥੇ ਆ ਜਾਂਦੀ ਹੈ। ਹਾਂ ਵੀ ਲੈਕ ਆਫ ਨੌਲੇਜ, ਲੈਕ ਆਫ ਗਾਈਡੈਂਸ। ਬਿਲਕੁਲ ਬਿਲਕੁਲ। ਹੁਣ ਜਿਹੜਾ ਬੱਚਾ ਮੰਨ ਲਓ ਸਪੋਜ਼ ਕਰੋ ਹੁਸ਼ਿਆਰ ਹੈਗਾ ਵੀ ਇੰਜੀਨੀਅਰਿੰਗ ਦੇ ਵਿੱਚ, ਉਹਨੂੰ ਮੈਡੀਕਲ ਦੀ ਲਾਈਨ 'ਚ ਤੱਕ ਦਿਓ, ਲਾਈਕ ਆਪਾਂ ABC ਜਿਵੇਂ ਕਰਦੇ ਆ ਨਾ, ਜਿਵੇਂ ਜਿਵੇਂ ਆਪਣਾ ਮੰਨ ਲਓ ਬੋਰਡ ਦੇ ਪੇਪਰ ਹੁੰਦੇ ਨਾ 10th ਦੇ ਜਾਂ +2 ਦੇ, ਉਹ 'ਚ ਨਾ 3 ਗ੍ਰੇਡ ਹੁੰਦੇ ਨੇ, A, B ਤੇ C, ਹੈਨਾ, ਜਿਹੜਾ ਕੁਸ਼ਚਨ ਮਾਰਕ ਹੁੰਦਾ ਉਹਦੇ ਗ੍ਰੇਡ ਹੁੰਦੇ ਨੇ। ਹੁਣ ਇੱਕ ਬੈਠਾ A ਵਾਲਾ, ਇੱਕ ਬੈਠਾ B ਵਾਲਾ, ਇੱਕ ਬੈਠਾ C ਵਾਲਾ। ਹੁਣ ਜਿਹੜਾ A ਵਾਲਾ ਬੰਦਾ ਹੈ ਉਹਦੇ ਕੋਲ ਜਿਹੜਾ ਕੁਸ਼ਚਨ ਪੇਪਰ ਆਇਆ ਅਲੱਗ ਹੈ, ਉਹ B ਵਾਲੇ ਕੋਲ ਅਲੱਗ ਹੈ, C ਵਾਲੇ ਕੋਲ ਅਲੱਗ ਹੈ। ਹੁਣ ਜਿਹੜਾ B ਵਾਲਾ ਵਾ, ਸਪੋਜ਼ ਕਰੋ ਅਗਰ ਉਹ A ਵਾਲੇ ਨੂੰ ਫੋਲੋ ਕਰਦਾ ਪਿਆ, ਪਰ ਇਹ 'ਚ ਟਵਿਸਟ ਪਤਾ ਕਿੱਥੇ ਵੀਰੇ, A ਵਾਲੇ ਦੇ ਕੋਲ ਜਿਹੜਾ ਕੁਸ਼ਚਨ ਪੇਪਰ ਹੈ ਉਹ ਅਲੱਗ ਹੈ, B ਵਾਲੇ ਦਾ ਕੁਸ਼ਚਨ ਪੇਪਰ ਅਲੱਗ ਹੈ, ਉਹਦੀ ਲਾਈਫ ਅਲੱਗ ਹੈ, ਉਹਦੀ ਲਾਈਫ ਅਲੱਗ ਹੈ, ਪਰ ਉਹ ਇਨ ਕੇਸ ਕਿਸੇ
अपनी लाइफ भी अपने ऐदा ऐदा हुंदा सब कुछ भी तू दस तेरे किस चीज़ इंटरेस्ट है एबीसीडी पढ़ना तो बच्चा भावे नहीं जानता मैं की करना वा पर उनू किसी ना किसी तरीके भी वेखना चाहिए भी भाई बच्चा किसी ना किसी स्टैंड कर रहा पाया वा अगर उसकी फैमिली उन्हें फोर्सफुली कह रही भी भाई तू कनेडा जाना वा तो मेरा ख्याल है फोर्सफुली कनेडा जाने का कोई फायदा नहीं गा क्योंकि फोर्सफुली किया हर एक काम माड़ा वा माड़ा बिल्कुल इनकेस बच्चा बाहर चला गया कनेडा पहुंच गया ਉਹਦਾ ਮਨ ਹੀ ਨਾ ਲੱਗੇ ਫਾਇਦਾ ਕੀ ਹੈ ਉੱਥੇ ਕੀ ਕਰੇਗਾ ਉਹ ਜੋ ਇੱਥੇ ਬਾਹਰੋਂ ਬਿਹਾਰ ਤੋਂ ਆਏ ਮਜ਼ਦੂਰ ਕਰਦੇ ਪਏ ਉਹ ਕਰਨਗੇ ਬੱਚੇ ਪੇਰੈਂਟਸ ਨੇ ਹੁਣ ਪੈਸੇ ਵੀ ਲਗਾਏ ਇੰਨੇ ਹਨਾ ਕੀ ਫਾਇਦਾ ਵੀ ਸਰ ਉਹੀ ਹੈ ਨਾ ਵੀ ਹੁਣ ਜਿਹੜਾ ਬਿਹਾਰ ਤੋਂ ਇੱਥੇ ਆਇਆ ਭਈਆ ਉਹ ਤੇ ਆਇਆ ਮਜ਼ਬੂਰ ਵਾਲੇ ਕਾਫੀ ਜਨਰੇਸ਼ਨ ਵੱਧ ਗਈ ਹੁਣ ਤਾਂ ਉਹ ਇੱਥੇ ਆਏ ਨੇ ਉਹ ਆ ਕੇ ਸਟੈਂਡ ਹੋ ਗਏ ਕਿਉਂ ਉਹ ਆਏ ਮਜ਼ਬੂਰੀ ਦੇ ਮਾਰੇ ਆਪਣੇ ਵਾਲੇ ਭੇਜਦੇ ਪਏ ਧੱਕੇ ਦੇ ਉਹਦੀ ਮਜ਼ਬੂਰੀ ਬਣਾ ਉਹਨੂੰ ਮਜ਼ਬੂਰ ਕਰਦੇ ਪਏ ਨੇ ਮਜ਼ਬੂਰ ਕਰਦੇ ਪਏ ਮਜ਼ਬੂਰੀ ਆਉਣਾ ਅੱਗੇ ਤੇ ਮਜ਼ਬੂਰ ਹੋਣਾ ਬੜਾ ਫਰਕ ਹੈ ਵੀਰੇ ਦੋਸਤ ਯਾਰ ਮਜ਼ਬੂਰ ਹੋਣਾ ਮਜਬੂਰ ਹੋਣਾ ਬੜੀ ਅਲੱਗ ਚੀਜ਼ ਹੈ ਵੀਰੇ ਬਿਲਕੁਲ ਭਾਜੀ ਹਾਂਜੀ ਇੱਕ ਬੰਦਾ ਮਜ਼ਬੂਰ ਹੈ ਤੇ ਇੱਕ ਬੰਦਾ ਮਜ਼ਬੂਰੀ ਦਾ ਮਾਰਿਆ ਵਾ